ਸਤਿ ਸ਼੍ਰੀ ਅਕਾਲ ਜੀ। 5 ਮਹੀਨੇ ਹੋ ਗਏ। ਲਾਸਟ ਵੀਡੀਓ ਆਪਾਂ ਜਦ ਬਣਾਈ ਸੀਗੀ 5 ਮਹੀਨੇ ਪਹਿਲਾਂ ਵੀਡੀਓ ਬਣਾਈ ਸੀਗੀ। ਵੀਡੀਓ ਦਾ ਨਾਮ ਸੀਗਾ ਐਟ ਦੀ ਆਈ ਆਫ ਯੂ। ਗੱਲ ਇੱਦਾਂ ਹੈ ਕਿ ਜਦ ਆਪਾਂ ਕੁਛ ਚੀਜ਼ਾਂ ਸਿੱਖਦੇ ਹਾਂ ਜਾਂ ਆਪਣੇ ਆਪ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਲੱਗਦਾ ਕਿ ਗੱਲਾਂ ਸਹੀ ਨੇ, ਪਰ ਕਈ ਵਾਰ ਉਹ ਗੱਲਾਂ ਦੇ ਵਿੱਚ ਜਦ ਤੁਸੀਂ ਫਿਰ ਉਹਨਾਂ ਨੂੰ ਦੁਬਾਰਾ ਤੋਂ ਸੁਣਦੇ ਹੋ ਨਾ, ਰੀਅਲ ਲਾਈਫ ਦੇ ਵਿੱਚ ਇਹ ਨਹੀਂ ਹੁੰਦਾ ਹੈ ਕਿ ਤੁਹਾਨੂੰ ਆਪਣੀ ਗੱਲਾਂ ਦੁਬਾਰਾ ਤੋਂ ਸੁਣਨ ਦਾ ਮੌਕਾ ਮਿਲਦਾ ਆ। ਪਰ ਕੈਮਰਾ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਤੁਸੀਂ ਗੱਲਾਂ ਰਿਕਾਰਡ ਕਰਦੇ ਜਾਂ ਜਦੋਂ ਵੀਡੀਓਜ਼ ਬਣਾਉਂਦੇ ਹੋ ਨਾ, ਤਾਂ ਉਦੋਂ ਤੁਹਾਨੂੰ ਆਪਣੀ ਗੱਲਾਂ ਵਾਪਸ ਸੁਣਨ ਦਾ ਮੌਕਾ ਮਿਲਦਾ ਹੈ। ਫਿਰ ਉਹਦੇ ਵਿੱਚ ਕੀ ਹੁੰਦਾ ਆ ਕਿ ਜਦੋਂ ਤੁਸੀਂ ਆਪਣੀ ਗੱਲਾਂ ਰਿਕਾਰਡ ਕਰਦੇ ਹੋ, ਦੈਨ ਯੂ ਕੈਨ ਹੀਅਰ ਇਟ ਐਂਡ ਦੈਨ ਯੂ ਕੈਨ ਸੀ ਕਿ ਕਿੱਥੇ ਤੁਸੀਂ ਸਹੀ ਗਏ, ਕਿੱਥੇ ਤੁਸੀਂ ਗਲਤ ਗਏ। ਜਾਂ ਕਈ ਵਾਰ ਕੀ ਹੁੰਦਾ ਕਿ ਇੰਨੀ ਵਾਰ ਤੁਸੀਂ ਉਹ ਚੀਜ਼ ਨੂੰ ਸੁਣਦੇ ਹੋ, ਐਡਿਟ ਕਰਦੇ ਹੋ, ਕਿਉਂਕਿ ਮੈਂ ਦੂਜੇ ਪਲੇਟਫਾਰਮਸ 'ਤੇ ਪਾਉਣਾ ਆ, ਤਾਂ ਉਹਦੇ ਵਿੱਚ ਜਦੋਂ ਐਡਿਟ ਕਰਦਾ ਹਾਂ ਤਾਂ ਉਹ ਗੱਲਾਂ ਮੈਂ ਰਿਪੀਟ 'ਤੇ ਸੁਣਦਾ ਰਹਿਣਾ ਆ। ਜਦੋਂ ਆਈ ਆਫ ਯੂ ਵਾਲਾ ਮੈਂ ਐਪੀਸੋਡ ਕੀਤਾ ਸੀਗਾ, ਉਸ ਤੋਂ ਬਾਅਦ ਮੈਨੂੰ ਇੱਦਾਂ ਲੱਗਿਆ ਕਿ ਇਹ ਜਿਹੜੀ ਗੱਲ ਮੈਂ ਕਹੀ ਹੈ, ਇਹਦੀ ਆਈ ਹੈ, ਇਹ ਆਈ ਹੈ ਕੀ ਹੈ, ਕਿ ਜੇ ਆਈ ਹੈਗੀ ਹੈ, ਜੇ ਮੈਂ ਇਹ ਗੱਲ ਕਰਦਾ ਪਿਆ ਕਿ ਮੈਂ ਦੀ ਗੱਲ ਕਰਦਾ ਪਿਆ, ਕਿ ਉਹ ਮੈਂ ਸੱਚੀ ਹੈਗੀ ਵੀ ਹੈ ਕਿ ਨਹੀਂ ਹੈਗੀ। ਮੈਂ ਇਹ ਕਹਿ ਰਿਹਾ ਕਿ ਮੈਂ ਹੈਗੀ, ਮੈਂ ਉਹਨੂੰ ਪਛਾਣੋ ਆਪਣੀ ਨੂੰ, ਪਰ ਉਹ ਮੈਂ ਨਹੀਂ ਹੈ, ਈਗੋ ਵਾਲੀ ਮੈਂ ਨਹੀਂ। ਪਰ ਜਿਹੜੀ ਦੂਜੀ ਮੈਂ ਆ ਉਹ ਵੀ ਤਾਂ ਫਿਰ ਈਗੋ ਵਾਲੀ ਮੈਂ ਹੀ ਹੈ। ਉਹ ਕਿੱਦਾਂ, ਕਿਹੜੀ ਗੱਲੋਂ ਮੈਂ ਗੱਲਾਂ ਕਰਦਾ ਪਿਆ ਹਾਂ? ਮੈਂ ਇਹ ਗੱਲ ਤਾਂ ਕਰਦਾ ਪਿਆ ਕਿ ਮੈਂ ਜਦੋਂ ਡੀਪਲੀ ਇਹ ਗੱਲਾਂ ਮੈਂ ਸੋਚੀਆਂ ਨਾ, ਤਾਂ ਉਦੋਂ ਮੈਨੂੰ ਇਹ ਲੱਗਿਆ ਕਿ ਮੈਂ ਕੁਛ ਮੇਰੇ ਤੋਂ ਰਹਿ ਗਿਆ ਪਿੱਛੇ। ਹੁਣ ਕੀ ਰਹਿ ਗਿਆ ਪਿੱਛੇ, ਕਿੱਦਾਂ ਰਹਿ ਗਿਆ ਪਿੱਛੇ? ਕੀ ਤੁਹਾਨੂੰ ਲੱਗਦਾ ਆ ਕਿ ਜਿਹੜੀ ਆਪਾਂ ਹਰ ਇੱਕ ਗੱਲ ਇਹ ਕਰਦਾ ਹਾਂ ਕਿ ਦਿਸ ਇਜ਼ ਹਾਊ ਆਈ ਐਮ, ਦਿਸ ਇਜ਼ ਹੂ ਆਈ ਐਮ ਡਿਫਰੈਂਟ ਦੈਨ ਯੂ। ਜਿੰਨੀਆਂ ਬੁੱਕਸ ਆ, ਜਿੰਨੀਆਂ ਜਿਹੜੇ ਵੇਦ ਆ, ਜਿਹੜੇ ਆਪਣੇ ਟੀਚਰਸ ਆ, ਜੋ ਵੀ ਜਿੰਨਾ ਵੀ ਤੁਸੀਂ ਜਿਹੜਾ ਵੀ ਨਾਂ ਦੇਣਾ ਚਾਹੁੰਦੇ ਹੋ, ਹਰ ਕਹਿੰਦਾ ਆਪਣੀ ਆਪ ਨੂੰ ਪਛਾਣ, ਆਪਣੀ ਅੰਦਰ ਵਾਲੀ ਮੈਂ ਨੂੰ ਪਛਾਣ, ਆਪਣੇ ਵਾਲੇ ਇੰਡੀਵਿਜੂਅਲਿਟੀ ਨੂੰ ਪਛਾਣ। ਮੈਂ ਵੀ ਇਹ ਗੱਲ ਕਰਦਾ ਹਾਂ ਕਿ ਆਪਣੇ ਵਾਲੇ ਨੂੰ ਪਛਾਣੋ, ਪਰ ਉਹ ਕਿੱਦਾਂ ਪਛਾਣੀਏ? ਪਛਾਣਨ ਦਾ ਮੈਂ ਗੱਲ ਕਿਵੇਂ ਕਹਿਣੀ ਚਾਹੁੰਦਾ ਹਾਂ, ਕਿਉਂਕਿ ਮੈਨੂੰ ਖੁਦ ਨੂੰ ਮੈਨੂੰ ਬਹੁਤ ਇਹ ਚੀਜ਼ ਦੇ ਵਿੱਚ ਮੈਨੂੰ ਪਿਛਲੇ 5 ਮਹੀਨੇ ਹੋ ਗਏ ਸਟੱਕ ਹੋਏ ਨੂੰ। ਮੈਂ ਇਹ ਗੱਲ ਦੇ ਵਿੱਚੋਂ ਇਹੀ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਆਈ ਹੈਗੀ ਵੀ ਹੈ, ਕਿਉਂਕਿ ਜੇ ਆਈ ਹੈਗੀ ਹੈ ਤਾਂ ਮੇਰੇ ਦੁੱਖ ਤੁਹਾਡੇ ਵਰਗੇ ਕਿਉਂ ਨੇ? ਮੇਰੇ ਕੋਲ ਉਹ ਰੂਟ ਕੌਜ਼ ਉਹ ਸੇਮ ਕਿਉਂ ਨੇ? ਮੇਰੀ ਕੌਨਸ਼ੀਅਸਨੈਸ ਤੁਹਾਡੇ ਵਰਗੀ ਕਿਉਂ ਹੈ? ਉਹ ਮੈਂ ਕਿਵੇਂ ਗੱਲ ਕਰ ਰਿਹਾ ਕਿ ਜੇ ਤੁਹਾਡੇ ਕੋਲ ਦੁੱਖ ਹੈ ਅਤੇ ਮੇਰੇ ਕੋਲ ਵੀ ਇਹ ਦੁੱਖ ਹੈਗਾ ਆ। ਤੁਹਾਡੇ ਕੋਲ ਜੇ ਹਾਸਾ ਆ ਅਤੇ ਮੇਰੇ ਕੋਲ ਵੀ ਉਹ ਹਾਸਾ ਹੈਗਾ ਆ। ਤੁਹਾਡੇ ਕੋਲ ਜੇ ਤੁਹਾਡਾ ਥੋਟ ਪ੍ਰੋਸੈਸ ਆ, ਮੇਰੇ ਕੋਲ ਵੀ ਤਾਂ ਉਹ ਹੈਗਾ ਆ। ਤੁਹਾਡੇ ਕੋਲ ਇਮੋਸ਼ਨਸ ਆ, ਮੇਰੇ ਕੋਲ ਵੀ ਤਾਂ ਹੈਗੇ ਆ। ਤਾਂ ਮੈਂ ਫਿਰ ਕਿੱਦਾਂ ਕਹਿੰਦਾ ਤੁਹਾਡੇ ਕੋਲ ਵਿਹਲੇ ਆ, ਮੇਰੇ ਕੋਲ ਵੀ ਤਾਂ ਵਿਹਲੇ ਆ। ਜੇ ਆਪਣੇ ਸਾਰਿਆਂ ਦੇ ਵਿੱਚ ਇਹ ਚੀਜ਼ ਕਾਮਨ ਆ, ਤਾਂ ਫਿਰ ਹਾਊ ਐਮ ਆਈ ਡਿਫਰੈਂਟ ਟੂ ਯੂ ਔਰ ਟੂ ਐਨੀਵਨ ਐਲਸ? ਇੱਕ ਤਾਂ ਗੱਲ ਇਹ ਹੁੰਦੀ ਹੈ ਕਿ ਬੰਦਾ ਕਹੇ ਕਿ ਮੈਂ ਬਹੁਤ ਡਿਫਰੈਂਟ ਹਾਂ। ਡਿਫਰੈਂਟ ਕਿੱਦਾਂ ਹੈ ਕਿ ਜਿੱਦਾਂ ਤੂੰ ਹੈ ਉੱਦਾਂ ਦਾ ਤਾਂ ਮੈਂ ਹੈ ਹੀ ਨਹੀਂ ਗਾ। ਪਰ ਆਪਾਂ ਜੇ ਇਹਨੂੰ ਡੀਪਲੀ ਸੋਚੀਏ ਕਿ ਆਪਾਂ ਉੱਦਾਂ ਦੇ ਨਹੀਂ ਹੈਗੇ, ਕਿ ਮੇਰੇ ਦੁੱਖ ਉਹੀ ਦੁੱਖ ਨੇ। ਮੇਰੇ ਕਹਿਣ ਦਾ ਮਤਲਬ ਦ ਰੂਟ ਕੌਜ਼ ਇਜ਼ ਅ ਦੁੱਖ। ਉਹ ਤੁਹਾਡੀ ਸੈਡਨੈਸ, ਤੁਹਾਡੇ ਕੋਲ ਡਿਪਰੈਸ਼ਨ ਹੋ ਸਕਦਾ ਆ, ਤੁਹਾਡੇ ਕੋਲ ਐਨਜ਼ਾਈਟੀ ਹੋ ਸਕਦੀ ਹੈ, ਪਰ ਉਹ ਜਿਹੜੀ ਉਹ ਚੀਜ਼ਾਂ ਨੇ ਉਹ ਸਭ ਕੋਲ ਹੀ ਨੇ, ਪਰ ਉਹਨੇ ਸਿਚੁਏਸ਼ਨਸ ਨਾਮ ਵੱਖਰੇ ਵੱਖਰੇ ਆ। ਜਿੱਦਾਂ ਕਿ ਮੇਰੇ ਕੋਲ ਮੇਰੇ ਮੁੰਡੇ ਦਾ ਵਿਸ਼ਾ ਹੋ ਸਕਦਾ ਕਿ ਮੇਰਾ ਜਵਾਕ ਮੇਰੀ ਸੁਣਦਾ ਨਹੀਂ, ਅਤੇ ਪਿਓ ਕੋਲ ਉਹਦੀ ਘਰ ਵਾਲੀ ਦਾ ਵਿਸ਼ਾ ਹੋ ਸਕਦਾ। ਦੁਖੀ ਦੋਨੋਂ ਹੀ ਨੇ, ਵਿਸ਼ੇ ਹੋਰ ਹੋ ਸਕਦੇ ਆ। ਜੇ ਸਾਡੀ ਕੌਨਸ਼ੀਅਸਨੈਸ ਇਜ਼ ਦ ਸੇਮ, ਦੈਨ ਹਾਊ ਐਮ ਆਈ ਡਿਫਰੈਂਟ ਟੂ ਯੂ? ਜੇ ਮੈਂ ਕਹਿ ਰਿਹਾ ਕਿ ਮੈਂ ਨੂੰ ਯੂਜ਼ ਕਰ ਰਿਹਾ, ਆਫ ਕੋਰਸ ਇਨ ਰਿਐਲਿਟੀ ਹੁਣ ਇੱਕ ਗੱਲ ਵੇਖੋ, ਜਦ ਆਪਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ, ਜੇ 4 ਬੰਦੇ ਬੈਠੇ ਆ, ABCD ਬੰਦੇ ਬੈਠੇ ਆ। A ਨੇ ਕਿਹਾ ਕਿ ਮੈਂ ਉੱਥੇ ਚੱਲਿਆ, B ਨੇ ਕਿਹਾ ਕਿ ਚੱਲ ਤੂੰ ਚੱਲ, ਮੈਂ ਵੀ ਉੱਥੇ ਆਇਆ। ਤੀਜਾ ਕਹਿੰਦਾ ਭਾਈ ਮੈਂ ਨਹੀਂ ਜਾ ਸਕਦਾ। ਚੌਥਾ ਕਹਿੰਦਾ ਯਾਰ ਮੈਨੂੰ ਅੱਜ ਮੇਰੀ ਤਬੀਅਤ ਠੀਕ ਨਹੀਂ। ਹਰੇਕ ਚੀਜ਼ ਦੇ ਵਿੱਚ ਉਹ ਮੈਂ ਤਾਂ ਆਈ ਨਾ। ਉਹਨੇ ਆਪਣੇ ਆਪ ਨੂੰ ਸੰਬੋਧਿਤ ਕਰਨ ਵਾਸਤੇ ਉਹ ਮੈਂ
ਦਾ ਯੂਜ਼ ਕੀਤਾ to introduce their self, they have to use the word I. That is that I want to go somewhere. Next person is saying the same thing, I. But now that is a surface level. ਇਹ ਸਰਫੇਸ ਲੈਵਲ ਦੀ ਗੱਲ ਹੈ, ਸਿਰਫ ਉੱਪਰ ਤਲ ਦੀ ਗੱਲ ਆ। ਜੇ ਆਪਾਂ ਨੀਵੇਂ ਜਾਈਏ ਨਾ, ਡੀਪ ਦੇ ਵਿੱਚ ਜਾਈਏ, ਤਾਂ ਉਹਦੇ ਵਿੱਚ ਤੇ ਹੁਣ ਦੇਖੋ, ਇਹੀ ਚੀਜ਼ ਨੂੰ ਮੈਂ ਕਾਪੀ 'ਤੇ ਲਿਖਣਾ ਹੋਵੇ ਨਾ, ਕਾਪੀ 'ਚ ਲਿਖਣਾ ਹੋਵੇ, ਕਾਪੀ 'ਤੇ ਕਿੱਦਾਂ ਲਿਖਿਆ ਜਾਂਦਾ, ਆਪਾਂ ਕਈ ਵਾਰ ਐਸੇ ਪੜ੍ਹਦੇ ਹੁੰਦੇ ਸੀਗੇ ਜਾਂ ਵਿੱਚ ਸਕ੍ਰਿਪਟ ਰੀਡ ਕਰਦੇ ਹਾਂ, ਅਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਰਾਮ ਸੈਡ ਆਈ ਐਮ ਗੋਇੰਗ ਦੇਅਰ। ਉਹ ਸਪੈਸ਼ਲੀ ਔਥਰ ਦਾ ਨਾਮ ਮੈਨਸ਼ਨ ਕਰਨਾ ਪੈਂਦਾ ਆ ਜਦੋਂ ਆਪਾਂ ਕਾਪੀ ਦੇ ਵਿੱਚ ਲਿਖਦੇ ਹਾਂ। ਜਦੋਂ ਆਪਾਂ ਕਾਪੀ ਦੇ ਵਿੱਚ ਲਿਖਦੇ ਹਾਂ ਅਤੇ ਫਿਰ ਔਥਰ ਦੇ ਲਈ ਅੱਗੇ ਨਾਮ ਮੈਨਸ਼ਨ ਕਰਨਾ ਪੈਂਦਾ, ਫਿਰ ਅੱਗੇ ਮੈਂ ਆਉਂਦਾ ਆਏ। ਹੁਣ ਇਹ ਦੇਖੋ, ਜਦੋਂ ਕੌਨਸ਼ੀਅਸ ਲੈਵਲ ਦੇ ਵਿੱਚ, ਜਦੋਂ ਡੀਪ ਕੌਨਸ਼ੀਅਸ ਲੈਵਲ ਦੇ ਵਿੱਚ ਤੁਸੀਂ ਇਹ ਗੱਲ ਕਰਦੇ ਹੋ, ਉਦੋਂ ਫਿਰ ਔਥਰ ਮਿਟ ਜਾਂਦੇ ਆ। ਜਰਨਲ ਲਾਈਫ ਦੇ ਵਿੱਚ ਤਾਂ ਇਹ ਆਪਾਂ ਗੱਲਾਂ ਯੂਜ਼ ਕਰਦੇ ਹਾਂ, ਪਰ ਜਦੋਂ ਆਪਾਂ ਇੱਕ ਡੂੰਘਾਈ ਵਾਲੇ ਵਰਲਡ ਦੇ ਵਿੱਚ ਜਾਂਦੇ ਹਾਂ, ਉਹਦੇ ਵਿੱਚ ਇਹ ਗੱਲਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਉਹਦੇ ਵਿੱਚ ਆਪਾਂ ਨੂੰ ਲੱਗਦਾ ਆ, ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਜੇ ਆਏ ਸਾਰੀਆਂ ਮੈਂ ਕਹਿ ਰਿਹਾ ਕਿ ਮੈਂ ਇਹਦੇ ਤੋਂ ਵੱਖਰਾ, ਮੈਂ ਇਹਦੇ ਤੋਂ ਵੱਖਰਾ, ਪਰ ਡੂੰਘਾਈ 'ਚ ਵੇਖੀਏ ਉਹ ਮੈਂ ਵੱਖਰਾ ਤਾਂ ਹੈ ਹੀ ਨਹੀਂ ਗਾ। ਜੇ ਸਾਰੇ ਮੈਂ ਨੂੰ ਆਪਾਂ ਇੱਕ ਪਾਸੇ ਰੱਖ ਦਈਏ ਅਤੇ ਪਿੱਛੇ ਬਚਦਾ ਕੀ ਹੈ? ਬਚਦਾ ਤਾਂ ਇਹੀ ਹੈ ਕਿ ਜਿਹੜਾ ਸਾਡੀ ਕੌਨਸ਼ੀਅਸ ਲੈਵਲ ਆ ਉਹ ਸੇਮ ਆ। ਹੁਣ ਮੈਂ ਆਈ ਹੈਵ ਐਬਸੋਲੂਟਲੀ no idea if I am sounding crazy to you guys or if I'm making sense to you. ਜੇ ਹੁਣ ਮੈਂ ਇਹ ਗੱਲ ਕਹਿ ਰਿਹਾ ਕਿ ਜੇ ਮੇਰੇ ਕੋਲ ਮੈਂ ਹੋਵੇ, ਹੈ ਨਾ, ਉਹ ਮੇਰੀ ਡਿਫਰੈਂਟ ਹੋਣੀ ਚਾਹੀਦੀ ਹੈ। ਉਹ ਤੇਰੇ ਵਰਗੀ, ਤੁਹਾਡੇ ਵਰਗੀ, ਕਿਸੇ ਹੋਰ ਵਰਗੀ ਹੋਣੀ ਹੀ ਨਹੀਂ ਚਾਹੀਦੀ। ਹੁਣ ਇਹ ਕਿੱਦਾਂ? ਮੈਂ ਕਹਿ ਰਿਹਾ ਹੋ ਹੀ ਨਹੀਂ ਸਕਦਾ, ਕਿਉਂਕਿ ਸਾਰੇ ਦੁਖੀ ਹੈ, ਸਭ ਕੋਲ ਸੇਮ ਥਿੰਕਿੰਗ ਕੈਪੈਸਿਟੀ, ਹਰ ਕੋਈ ਤਾਂ ਆਪਣੇ ਦਿਮਾਗ ਅਤੇ ਵਰਲਡ ਦੇ ਵਿੱਚ ਘੁੰਮ ਰਿਹਾ ਆ। ਹੁਣ ਜੇ ਉਹ ਬੰਦਾ ਘੁੰਮ ਰਿਹਾ ਆ ਤਾਂ ਫਿਰ ਤਾਂ ਉਹਦੇ ਵਿੱਚ ਕੋਈ ਆਪਣੇ 'ਚ ਫਰਕ ਹੀ ਨਹੀਂ ਰਿਹਾ ਹੈਗਾ। ਜਦੋਂ ਹੁਣ ਮੈਂ ਡਿਫਰੈਂਟ ਹੀ ਨਹੀਂ ਹੈਗਾ, ਡਿਫਰੈਂਟ ਸਿਰਫ ਇੱਕ ਨਾਂ ਦਾ ਡਿਫਰੈਂਟ ਹੈ। ਮੈਂ ਕਹਿ ਸਕਦਾ ਮੈਂ ਤੈਨੂੰ ਜ਼ਿਆਦਾ ਅਮੀਰ ਹਾਂ। ਇਨ ਅ ਮੂਮੈਂਟ ਜਦ ਆਪਾਂ ਦੋਨੇ ਜਾਣੇ ਬੈਠੇ ਹਾਂ, ਤੁਸੀਂ ਅਤੇ ਮੈਂ ਕਹਿ ਸਕਦਾ ਹਾਂ ਕਿ ਮੈਂ ਤੇਰੇ ਤੋਂ ਵੱਖਰਾ ਹਾਂ, ਪਰ ਜਦੋਂ ਤੁਸੀਂ ਸਾਈਕੋਲੋਜੀਕਲੀ ਗੱਲ ਕਰਦੇ ਹੋ ਤਾਂ ਉਹ ਡਿਫਰੈਂਟ ਨਹੀਂ ਹੈਗਾ। ਉਹਦੇ ਵਿੱਚ ਆਪਾਂ ਸਭ ਐਗਜ਼ੈਕਟਲੀ ਸੇਮ ਆ ਜਾਂਦੇ ਹਾਂ। ਮੈਂ ਇਹ ਚੀਜ਼ ਦੇ ਵਿੱਚ ਫਸ ਗਿਆ। ਹੁਣ ਨਾਓ the question is ਕਿ is I even there, or is the I just an illusion, or is just I we are just using as a word? It doesn't really mean anything. ਹੁਣ ਜੇ mean ਨਹੀਂ ਕਰਦਾ, ਬਸ ਇੱਕ ਆਰ ਦੀ ਤੌਰ 'ਤੇ ਇਹਨੂੰ ਕਹਿ ਰਹੇ ਹਾਂ, ਫਿਰ ਤਾਂ ਆਈ ਦੀ ਤਾਂ ਫਿਰ ਆਪਾਂ ਨੂੰ ਕਹਿਣਾ ਹੀ ਨਹੀਂ ਚਾਹੀਦਾ ਹੈਗਾ। ਹੁਣ ਇਹ ਤਾਂ ਆਪਾਂ ਕੁਐਸਚਨ ਇਹ ਕਰ ਸਕਦੇ ਹਾਂ ਕਿ ਜੇ ਆਏ ਹੈ ਨਹੀਂ ਗਾ ਤਾਂ ਫਿਰ ਇਹਨੇ ਸਿਆਪੇ ਕਾਹਦੇ ਹੈ? ਸਿਆਪੇ ਵੇਖੋ, ਕਿਉਂਕਿ ਆਪਾਂ ਸਾਰੇ ਭੱਜਦੇ ਇਹਦੇ ਪਿੱਛੇ ਆ ਕਿ ਮੈਂ ਤੇਰੇ ਤੋਂ ਵੱਖਰਾ ਹਾਂ। ਜੇ ਆਪਾਂ ਇਹ ਕਨਸੈਪਟ ਨੂੰ ਅਲੱਗ ਕਰ ਦਈਏ ਆਪਣੇ ਨਾਲੋਂ ਕਿ ਇਹ ਚੀਜ਼ ਹੈ ਹੀ ਨਹੀਂ ਹੈਗੀ, ਕਿ ਮੈਂ ਤੈਨੂੰ ਵੱਖਰਾ ਹੈ ਹੀ ਨਹੀਂ ਗਾ, ਇਕੱਲਾ ਲੁੱਕਸ ਦੇ ਵਿੱਚ ਆਪਾਂ ਹੈਗੇ ਆ, ਸੇਮ ਆ, ਆਪਣਾ DNA ਫਿੰਗਰਪ੍ਰਿੰਟ ਸਭ ਡਿਫਰੈਂਟ ਆ। ਦੈਟ ਇਜ਼ ਰਾਈਟ, ਵੀ ਕਾਂਟ ਬੀ ਦ ਸੇਮ ਇਨ ਦੈਟ ਵੇ। ਕੋਈ ਕਾਲਾ ਆ, ਕੋਈ ਪੀਲਾ ਆ, ਕੋਈ ਗੋਰਾ ਆ, ਕੋਈ ਲੰਮਾ ਆ, ਕੋਈ ਚੌੜਾ ਆ, ਕੋਈ ਨਿੱਕਾ ਆ, ਉਹ ਸਾਰੀ ਚੀਜ਼ਾਂ ਹੈਗੀਆਂ। ਪਰ ਮੈਂ ਉਹਨਾਂ ਚੀਜ਼ਾਂ ਦੀ ਗੱਲ, ਇਹਦਾ ਸਰਫੇਸ ਲੈਵਲ ਦੀ ਗੱਲ ਆ। ਕੌਨਸ਼ੀਅਸ ਲੈਵਲ ਦੇ ਵਿੱਚ ਇਹ ਆਪਣੇ ਕੋਲ ਫਿਰ ਉਹ ਮੈਂ ਵਾਲੀ ਗੱਲ ਨਹੀਂ ਰਹਿ ਜਾਂਦੀ। ਕੌਨਸ਼ੀਅਸ ਲੈਵਲ ਦੇ ਵਿੱਚ ਸਿਰਫ ਇੱਕ ਗੱਲ ਆਉਂਦੀ ਹੈ ਕਿ ਮੇਰਾ ਦੁੱਖ ਤੇਰਾ ਦੁੱਖ, ਆਈ ਐਮ ਦ ਵਰਲਡ, ਵਰਲਡ ਇਜ਼ ਮੀ। ਹੁਣ ਜੇ ਕਹੀਏ ਆਪਾਂ ਕਿ ਮੇਰੇ ਨਾਲ ਸੰਸਾਰ, ਦੇਖੋ ਹਰ ਇੱਕ ਬੰਦੇ ਨਾਲ ਹੀ ਤਾਂ ਸੰਸਾਰ ਬਣਦਾ ਆ, ਹਰ ਇੱਕ ਬੰਦੇ ਦੇ ਸੋਚ ਨਾਲ ਹੀ ਤਾਂ ਸੰਸਾਰ ਬਣਦਾ ਆ। ਗੱਲ ਪਤਾ ਕੀ ਹੈ? ਗੱਲ ਇਹ ਸਿਰਫ ਸੋਚਣ ਵਾਲੀ ਹੈ ਕਿ ਇੱਕ ਚੀਜ਼ ਨੂੰ ਅਸੀਂ ਬੜੇ ਟਾਈਮ ਦੇ ਪਿੱਛੋਂ ਭੱਜ ਰਹੇ ਹਾਂ, ਸਿਰਫ ਇੱਕ ਦੂਜੇ ਨੂੰ ਪ੍ਰੂਵ ਕਰਨ ਵਾਸਤੇ। ਜੇ ਆਪਾਂ ਇਹ ਚੀਜ਼ ਨੂੰ ਕੱਢ ਦਈਏ ਆਪਣੇ ਅੰਦਰੋਂ ਕਿ ਆਈ ਵਾਲਾ ਮਸਲਾ ਹੈ ਹੀ ਨਹੀਂ ਗਾ, ਤਾਂ ਯੂ ਵਿਲ ਸੀ ਦ ਡਿਫਰੈਂਸ ਕਿ ਕਿੱਦਾਂ ਇਹ ਚੀਜ਼ ਸਭ ਕੁਛ ਬਦਲ ਦਊਗੀ। ਬੜੇ ਸਿਆਪੇ ਘੱਟ ਜਾਣਗੇ,
ਬੜੇ ਦੁੱਖ ਤਕਲੀਫ ਘੱਟ ਜਾਣਗੇ, ਕਿਉਂਕਿ ਉਹ ਫਿਰ ਕੋਈ ਇਹ ਨਹੀਂ ਕਹੂਗਾ ਕਿ ਆ ਕੇ ਕਿ ਹਾਂ ਮੈਂ ਇੱਦਾਂ ਦਾ ਆ, ਤੂੰ ਇੱਦਾਂ ਕੀਤਾ, ਮੈਂ ਉਹ ਕੀਤਾ, ਕਿਉਂਕਿ ਉਹਦੇ ਵਿੱਚ ਬੜਾ ਕੁਛ ਫਿਰ ਬੰਦਾ ਆਪਣੇ ਆਪ ਨੂੰ ਕਨੈਕਟ ਕਰ ਲੈਂਦਾ ਆ ਆਏ ਦੇ ਵਿੱਚ ਆ ਕੇ। ਹੁਣ ਜੇ ਆਏ ਹੈ ਹੀ ਨਹੀਂ ਗੀ, ਅਤੇ ਫਿਰ ਅਸੀਂ ਕਿਉਂ ਇਹ ਚੀਜ਼ ਪਿੱਛੇ ਭੱਜਦੇ ਹਾਂ? ਜੇ ਆਏ ਹੈ ਹੀ ਨਹੀਂ ਗੀ, ਅਤੇ ਫਿਰ ਅਸੀਂ ਕਿਉਂ ਇੰਨੀ ਮਾਰੋ ਮਾਰੀ ਕਰਦੇ ਹਾਂ? ਮੇਬੀ ਆਏ ਹੋਵੇ, ਆਈ ਡੋਂਟ ਨੋ, ਮੇਬੀ ਹੁਣ ਦੇਖੋ ਕਹਿਣ ਦੇ ਵਿੱਚ ਤਾਂ ਮੈਂ ਵੀ ਆਈ ਵਰਡ ਯੂਜ਼ ਕਰਦਾ ਹੀ ਹਾਂ ਨਾ। ਉਹ ਮੈਂ ਕਿਉਂ ਕਰਦਾ? ਕਿਉਂਕਿ ਮੇਰੀ ਕੰਡੀਸ਼ਨਿੰਗ ਹੀ ਬੜੀ ਸਟਰੋਂਗ ਹੈ। ਕੰਡੀਸ਼ਨਿੰਗ ਮੈਨੂੰ ਇਹ ਆਏ ਲਫ਼ਜ਼ ਤੋਂ ਦੂਰ ਹੋਣ ਨੂੰ ਹੋਣ ਹੀ ਨਹੀਂ ਦੇ ਰਹੀ ਹੈਗੀ। ਜੇ ਆਏ ਵਰਡ ਸ਼ੁਰੂ ਤੋਂ ਮੈਨੂੰ ਸਿਖਾਇਆ ਗਿਆ ਆ, ਅਤੇ ਜੇ ਸਿਖਾਇਆ ਗਿਆ ਉਹ ਇਸ ਹਿਸਾਬ ਨਾਲ ਸਿਖਾਇਆ ਗਿਆ ਕਿ there is something inside you which is very different than others, and how can I even accept what I am saying today? You know what I'm trying to say? ਕਿ ਜਿਹੜੀ ਚੀਜ਼ ਮੈਂ ਕੱਲ੍ਹ ਕਹਿ ਰਿਹਾ ਸੀਗਾ, ਉਹ ਚੀਜ਼ ਦੇ ਵਿੱਚ ਅਤੇ ਅੱਜ ਦੀ ਚੀਜ਼ ਵਿੱਚ ਬੜਾ ਫਰਕ ਆ। ਮੈਂ ਕਹਿ ਰਿਹਾ ਕਿ ਉਹ ਮੇਰੇ ਲਈ ਆਏ ਤਾਂ ਹੈ ਹੀ ਨਹੀਂ ਗੀ। ਹੁਣ ਮੈਂ ਕਿੱਦਾਂ ਮੰਨ ਲਾਂ? ਕੱਲ੍ਹ ਤੱਕ ਤਾਂ ਮੈਂ ਕਹਿ ਰਿਹਾ ਸੀ ਕਿ ਮੇਰੇ ਕੋਲ ਆਏ ਹੈਗੀ ਹੈ। ਜਦੋਂ ਆਪਾਂ ਨਾ ਇਹਨਾਂ ਗੱਲਾਂ ਦੇ ਵਿੱਚ ਪੈਂਦੇ ਹਾਂ, ਦੇਖੋ ਜਦੋਂ ਆਈ ਅੰਡਰਸਟੈਂਡ ਕਿ ਇਹ ਕੰਡੀਸ਼ਨਿੰਗਸ ਨੂੰ, ਇਹਨਾਂ ਚੀਜ਼ਾਂ ਨੂੰ ਤੋੜਨਾ ਬੜਾ ਔਖਾ ਆ, ਪਰ ਆਪਾਂ ਇੱਕ ਗੱਲ ਦੇ ਵਿੱਚ ਤਾਂ ਆਪਾਂ ਥੋੜ੍ਹਾ ਜਿਹਾ ਟਾਈਮ ਡੂੰਘਾਈ ਦੇ ਵਿੱਚ ਜਾ ਸਕਦੇ ਹਾਂ। ਕਿੱਦਾਂ ਅਸੀਂ ਆਏ ਨੂੰ ਲੈ ਕੇ, ਆਏ ਤੋਂ ਗੱਲ ਸ਼ੁਰੂ ਹੁੰਦੀ ਹੈ, ਉੱਥੋਂ ਲੈ ਕੇ ਆਪਾਂ ਇੰਨੇ ਕੁ ਉਹਦੇ ਆਲੇ ਦੁਆਲੇ ਬਣਾ ਦਿੰਦੇ ਹਾਂ ਕਿ ਉਹਨੂੰ ਬੜੀ ਚੀਜ਼ ਨੂੰ ਛੋਟੀ ਕਰ ਲਿਆ ਅਸੀਂ। ਦੇਖੋ ਆਏ ਮੈਂ ਦੇ ਨਾਲ ਹੀ ਸਾਰਾ ਸੰਸਾਰ ਆ। ਜੇ ਮੈਂ ਦੇ ਨਾਲ ਸੰਸਾਰ ਆ, ਅਤੇ ਫਿਰ ਉਸ ਸੰਸਾਰ ਦੇ ਵਿੱਚ ਯੂਨੀਵਰਸ ਵੀ ਆ ਜਾਂਦਾ, ਸੰਸਾਰ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ, ਰੱਬ ਵੀ ਆ ਜਾਂਦਾ। ਜੇ ਹੈ ਅਤੇ ਉਹ ਆਈ ਡੋਂਟ ਨੋ ਜੇ ਰੱਬ ਹੈ, ਮੈਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ। ਹੁਣ ਜੇ ਮੈਂ ਗੱਲ ਕਰਾਂ ਕਿ ਜੇ ਇੱਕ ਆਈ ਨੂੰ ਅਸੀਂ ਇੰਨਾ ਛੋਟਾ ਬਣਾ ਲਿਆ ਹੈ ਕਿ ਸਿਰਫ ਉਹ ਸਰਫੇਸ ਲੈਵਲ ਦੀਆਂ ਗੱਲਾਂ ਰਹਿ ਗਈਆਂ ਆ, ਇਹ ਕਿੱਦਾਂ ਹੋ ਸਕਦਾ ਆ? ਕੀ ਅਸੀਂ ਉਸ ਸਰਫੇਸ ਲੈਵਲ ਦੇ ਵਿੱਚ ਸਟੱਕ ਹੋ ਜਾਈਏ? ਮੈਂ ਕਹਿੰਦਾ ਆ ਕਿ ਮੇਰੀ ਆਈ ਤੇਰੇ ਨਾਲ ਵੱਡੀ ਹੈ, ਪਰ ਉਹ ਆਈ ਤਾਂ ਹੈ ਹੀ ਨਹੀਂ ਗੀ। ਆਏ ਤਾਂ ਕੁਛ ਵੀ ਨਹੀਂ, ਤੂੰ ਮੇਰੇ ਵਾਂਗ ਤਾਂ ਰੋਣਾ ਫਿਰਦਾ ਆ। ਐਵਰੀਵਨ ਇਜ਼। ਹੁਣ ਜੇ ਤੁਸੀਂ ਕਹੋ ਕਿ ਇਹ ਗੱਲ ਝੂਠ ਹੈ, ਅਤੇ ਫਿਰ ਦੈਨ I don't know if you know the real world, what real world is. Maybe you are living a lie. ਆਏ ਦੇ ਵਿੱਚ ਅਸੀਂ ਸਟੱਕ ਨੂੰ ਛੋਟਾ ਕਰਕੇ ਅਸੀਂ ਉਹ ਨਿੱਕੇ ਜਿਹੇ ਸੰਸਾਰ ਦੇ ਵਿੱਚ ਹੀ ਰਹਿ ਰਹੇ ਹਾਂ। ਇਹ ਕਿੱਦਾਂ ਹੋ ਸਕਦਾ ਹੈ ਕਿ ਜਿਹੜੇ ਆਏ ਦੇ ਨਾਲ, ਜਿਹੜੇ ਇੱਕ ਇਨਸਾਨ ਦੇ ਨਾਲ ਯੂਨੀਵਰਸ ਬਣਿਆ ਹੋਇਆ, ਇੱਕ ਇਨਸਾਨ ਦੇ ਨਾਲ ਉਹ ਹੀ ਚੀਜ਼ ਦਾ ਪਾਰਟ ਹੈ, ਉਹ ਕਿੱਦਾਂ ਇੰਨਾ ਕੁ ਛੋਟਾ ਹੋ ਸਕਦਾ ਆ? ਉਹਨੂੰ ਆਪਾਂ ਇੰਨਾ ਕਿੱਦਾਂ ਕਰ ਲਿਆ ਆ? ਵੱਡਾ ਹੋਊਗਾ ਹੀ ਨਾ। ਹੁਣ ਜੇ ਮੈਂ ਕਹਾਂ ਇਹ ਕਿੱਦਾਂ ਵੱਡਾ ਹੋ ਸਕਦਾ ਆ? ਹਰ ਇੱਕ ਇਨਸਾਨ ਕੋਲ ਸੇਮ ਪੈਟਰਨ ਆ ਸੋਚਣ ਦਾ, ਹਰੇਕ ਕੋਲ ਉਹੀ ਇਮੋਸ਼ਨਸ ਆ, ਉਹੀ ਥੋਟ ਪ੍ਰੋਸੈਸ ਆ ਜ਼ਿੰਦਗੀ ਸਪੈਂਡ ਕਰਨ ਦਾ। ਹੁਣ ਜੇ ਮੈਂ ਇਹ ਗੱਲ ਕਹਾਂ ਕਿ ਲੁੱਕ ਐਵਰੀਵਨ, ਹੁਣ ਇਹ ਵੇਖੋ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਕਿੰਨੇ ਕੁ ਵਰਲਡ, ਦੁਨੀਆ, ਸੰਸਾਰ ਚੱਲਦੇ ਪਏ ਆ। ਕਿੱਦਾਂ ਚੱਲਦੇ ਪਏ ਆ? ਜਦੋਂ ਆਪਾਂ ਕਿਸੇ ਚੀਜ਼ ਬਾਰੇ ਸੋਚਦੇ ਹਾਂ, ਉਹ ਥੋਟ ਪ੍ਰੋਸੈਸ ਦੇ ਵਿੱਚ ਜਾਂਦੇ ਹਾਂ, ਸੰਸਾਰ ਹੀ ਹੁੰਦਾ ਦਿਮਾਗ ਦੇ ਵਿੱਚ, ਇੱਕ ਪਿਕਚਰ ਚੱਲ ਰਹੀ ਹੁੰਦੀ ਹੈ। ਹੁਣ ਜੇ ਉਹ ਪਿਕਚਰ ਤੁਹਾਡੀ ਚੱਲ ਰਹੀ ਹੈ, ਕਿੰਨੀ ਕੁ ਪਿਕਚਰ ਤੁਹਾਡੇ ਦਿਮਾਗ ਦੇ ਵਿੱਚ ਹਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਹੈ, ਰਾਤ ਤੱਕ ਚੱਲਦੀ ਹੈ। ਰਾਤ ਨੂੰ ਸੁੱਤੇ ਹੋਏ ਪਿਕਚਰਾਂ ਚੱਲਦੀਆਂ, ਫਿਰ ਉਹੀ ਗੱਲ ਰਿਪੀਟ ਹੁੰਦੀ ਹੈ। ਇਹ ਕਿਉਂ ਹੈ? ਇੰਨੇ ਆਥਰ ਦੇ ਆ, ਇੰਨੀਆਂ ਬੁੱਕਸ ਰਿਟਨ ਹੋ ਗਈਆਂ, ਇੰਨੇ ਕੁਛ ਯੂਟਿਊਬ ਪਿਆ, ਇੰਨਾ ਔਨਲਾਈਨ ਸਟੱਫ ਪਿਆ ਆ, ਪਰ ਅਸੀਂ ਵੀ ਹਜੇ ਵੀ ਜੇ ਸਾਡੀ ਹਾਲਤ ਇਹ ਹੈ, ਫਿਰ ਕਿਸੇ ਨਾ ਕਿਸੇ ਪਾਸੇ ਸਾਡੇ ਕੋਲ ਗਲਤੀ ਕੋਈ ਨਾ ਕੋਈ ਹੋਈ ਹੈ, ਜਿਹੜਾ ਸਾਨੂੰ ਅਜੇ ਤੱਕ ਕੋਈ ਦੱਸ ਹੀ ਨਹੀਂ ਸਕਿਆ। ਅਸੀਂ ਦੱਸ ਨਹੀਂ ਸਕੇ ਕੋਈ, ਸਾਨੂੰ ਕਿਉਂ ਦੱਸੇ? ਮੈਂ ਤੁਹਾਨੂੰ ਕਿਉਂ ਦੱਸਾਂ ਕਿ ਤੁਸੀਂ ਇੱਦਾਂ ਕਰੋ? ਕਿਉਂ ਨਹੀਂ ਆਪਣੇ ਆਪ ਨਾਲ ਅਸੀਂ ਬਹਿ ਕੇ ਇਹ ਗੱਲ ਕਰ ਸਕਦੇ? ਆਈ ਗੈਰੰਟੀ ਯੂ ਕਿ ਜੇ ਤੁਸੀਂ ਇਕੱਲੇ ਬੈਠੋ ਆਪਣੇ ਆਪ ਨਾਲ, ਵਿਦਆਊਟ ਐਨੀ ਥੋਟ ਪ੍ਰੋਸੈਸ ਇਨ ਯੂ, ਉਹ ਸੋਚਣ ਵਾਲਾ ਜਿਹੜਾ ਸੰਸਾਰ ਚੱਲਦਾ ਉਹਨੂੰ ਬੰਦ ਕਰ ਦਿਓ, ਬੰਦ ਹੀ ਨਹੀਂ ਹੁੰਦਾ ਹੈਗਾ। ਕਰਕੇ ਵੇਖੋ। ਮੈਂ ਕਹਿੰਦਾ ਟਰਾਈ ਤਾਂ ਕਰੋ। ਉਹ ਸੰਸਾਰ ਨੂੰ, ਉਹ ਜਿਹੜਾ ਦਿਮਾਗ ਦੇ ਵਿੱਚ ਚੱਲਦਾ ਉਹਨੂੰ ਬੰਦ ਕਰਕੇ ਵਿਖਾਓ ਮੈਨੂੰ, ਅਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਆਈ ਅਸਲੀ ਹੈ ਕੀ ਹੈ।
ਉਹਦੇ ਵਿੱਚੋਂ ਤੁਹਾਨੂੰ ਆਈ ਲੱਭੂਗਾ। ਮੇ ਵੀ ਲੱਭ ਜੇ, ਮੇ ਵੀ ਨਾ ਲੱਭੇ, ਕਿਉਂਕਿ ਸਾਡੀ ਕੰਡੀਸ਼ਨਿੰਗ ਬੜੀਆਂ ਸਟਰੋਂਗ ਨੇ। ਸਾਡੇ ਕੋਲ ਅਸੀਂ ਉਹ ਚੀਜ਼ ਨੂੰ ਅੱਗੇ ਸੋਚ ਹੀ ਨਹੀਂ ਸਕਦੇ, ਉਸ ਚੀਜ਼ ਅੱਗੇ ਨਿਕਲੇ ਨਹੀਂ ਪਾ ਰਹੇ। ਅਸੀਂ ਇਹੀ ਕਹਿੰਦੇ ਹਾਂ ਕਿ ਨਹੀਂ, ਰੱਬ ਦਾ ਸਵਾਲ ਆਵੇ ਅਸੀਂ ਡਰ ਜਾਂਦੇ ਹਾਂ। ਅਸੀਂ ਕੁਛ ਆਪਣੇ ਆਪ ਨਾਲ ਬਹਿ ਕੇ ਰਾਜ਼ੀ ਨਹੀਂ ਹੈਗੇ, ਕਿਉਂਕਿ ਸਾਨੂੰ ਪਤਾ ਹੀ ਨਹੀਂ। ਹੋ ਤੁਸੀਂ ਜਦੋਂ ਆਪਣੇ ਨਾਲ ਬੈਠੋਗੇ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਸਾਰਾ ਕੁਛ ਇਹ ਟਾਈਮ ਦੇ ਵਿੱਚ ਆ। ਤੁਹਾਡੇ ਕੋਲ ਜਦੋਂ ਟਾਈਮ ਦੇ ਵਿੱਚ ਦੀ ਮੈਂ ਗੱਲ ਕਰਦਾ ਹਾਂ, ਕਿਉਂਕਿ ਜਦੋਂ ਅਸੀਂ ਸੋਚਦੇ ਹਾਂ ਉਹ ਟਾਈਮ ਦੇ ਵਿੱਚ ਹੀ ਤਾਂ ਸੋਚਦੇ ਹਾਂ। ਉਹ ਟਾਈਮ ਨੇ ਸਾਨੂੰ ਇੰਨਾ ਮੂਰਖ ਬਣਾਇਆ ਹੋਇਆ ਹੈ, ਅਸੀਂ ਮੂਰਖ ਬਣੇ ਹੋਏ ਹਾਂ। ਜਦ ਅਸੀਂ ਆਪਣੇ ਆਪ ਨਾਲ ਇਕੱਲੇ ਬੈਠਾਂਗੇ, ਇਕੱਲੇ ਬੈਠ ਕੇ ਸਾਡੇ ਦਿਮਾਗ ਦੇ ਵਿੱਚ ਥਾਟ ਪ੍ਰੋਸੈਸ ਨਹੀਂ ਚੱਲੂਗਾ, ਤਾਂ ਕੋਈ ਥਾਟਸ ਨਹੀਂ ਚੱਲਣਗੇ। ਪਹਿਲੀ ਗੱਲ ਤਾਂ ਇਹ ਔਖਾ ਬਹੁਤ ਹੈ ਕਿ ਸਾਡੀ ਕੰਡੀਸ਼ਨ, ਅਸੀਂ ਪ੍ਰੋਗਰਾਮ ਉੱਦਾਂ ਦੇ ਹੋਏ ਹੋਏ, ਸਾਨੂੰ ਹੋਰ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ। ਜਦੋਂ ਤੁਸੀਂ ਇਕੱਲੇ ਬੈਠੋਗੇ, ਨੋਇਜ਼ ਨੂੰ ਸ਼ਟ ਆਫ ਕਰੋਗੇ, ਤੁਹਾਡੇ ਕੋਲ ਸੋਚਣ ਨੂੰ ਕੁਝ ਵੀ ਨਹੀਂ ਹੋਊਗਾ। ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਕਿ ਹਾਂ ਆਹ ਗੱਲ ਹੈ। ਮੇਰੇ ਨਾਲ ਕੀ, ਆਪਣੇ ਆਪ ਨਾਲ ਗੱਲ ਕਰੋ। ਮੇਰੇ ਨਾਲ ਕੀ ਗੱਲ ਕਰਨੀ, ਆਪਣੇ ਆਪ ਨਾਲ ਗੱਲ ਕਰੋ। ਫਿਰ ਤੁਹਾਨੂੰ ਅਸਲ ਦੇ ਵਿੱਚ ਅਸਲੀਅਤ ਦਾ ਪਤਾ ਲੱਗੂਗਾ ਕਿ ਕਿੱਥੇ ਕੁ ਸਟੈਂਡ ਕਰਦੇ ਹਾਂ ਅਸੀਂ। ਇੱਕੋ ਹੀ ਗੱਲ ਨੂੰ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਦਿਮਾਗ ਦੇ ਵਿੱਚ ਉਹੀ ਕੁਛ ਚੱਲੀ ਜਾਂਦਾ ਆ। ਕੋਈ ਕਹਿ ਰਿਹਾ ਇੱਦਾਂ, ਕੋਈ ਕਹਿ ਰਿਹਾ ਉੱਦਾਂ, ਮੇਰੇ ਪਿਓ ਨੇ ਇੱਦਾਂ ਕਿਹਾ, ਮੇਰੀ ਮਾਂ ਨੇ ਇੱਦਾਂ ਕਿਹਾ, ਸੋਸ਼ਲ ਇਨਫਲੂਐਂਸਰਸ ਇਹ ਕਹਿ ਰਹੇ ਆ, ਫਲਾਣਾ ਇਹ ਕਹਿ ਰਿਹਾ, ਢਮਕਾਣਾ ਇਹ ਕਹਿ ਰਿਹਾ। ਪਰ ਸਾਨੂੰ ਇਹ ਗੱਲ ਦਾ ਅਹਿਸਾਸ ਹੀ ਨਹੀਂ ਹੈਗਾ ਕਿ ਜੇ ਸਾਡੀ ਹਿਸਟਰੀ, ਹਿਊਮਨ ਹਿਸਟਰੀ 100,000 ਈਅਰ 200,000 ਈਅਰ ਪੁਰਾਣੀ ਹੈ, ਜਿੰਨੀ ਵੀ ਪੁਰਾਣੀ ਹੈ, ਅੱਜ ਤੱਕ ਅਸੀਂ ਕੁਛ ਸਿੱਖ ਹੀ ਨਹੀਂ ਪਾਏ। ਅਸੀਂ ਅੱਜ ਵੀ ਸਟਰਗਲ ਕਰ ਰਹੇ ਹਾਂ। ਮੈਂ ਇਹੀ ਤਾਂ ਗੱਲ ਕਹਿ ਰਿਹਾ ਸੀਗਾ ਕਿ ਜੇ ਸਾਡੇ ਕੌਨਸ਼ੀਅਸ ਲੈਵਲ ਸੇਮ ਆ, ਹਿਊਮਨ ਕਾਈਂਡ ਦਾ ਸੇਮ ਆ, ਉਹ ਅਸੀਂ ਬਦਲ ਹੀ ਨਹੀਂ ਪਾਏ ਹੈਗੇ, ਤਾਂ ਫਿਰ ਅਸੀਂ ਕੀ ਕਰਾਂਗੇ? ਇਹ ਤਾਂ ਹੈ ਨਹੀਂ ਕਿ ਸਾਡੇ ਕੋਲ ਬੁੱਕਸ ਨਹੀਂ ਹੈਗੀਆਂ, ਬੁੱਕਸ ਬੜੀਆਂ ਪੁਰਾਣੀਆਂ ਪਈਆਂ। ਇਹ ਤਾਂ ਹੈ ਨਹੀਂ ਕਿ ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ, ਰਿਸੋਰਸਿਸ ਬੜੇ ਪੁਰਾਣੇ ਪਏ ਆ, ਟੀਚਰਸ, ਗੁਰੂ ਨਹੀਂ ਹੈਗੇ, ਸਾਰਾ ਕੁਛ ਤਾਂ ਹੈਗਾ ਆ, ਪਰ ਅਸੀਂ ਬਦਲ ਹੀ ਨਹੀਂ ਪਾ ਰਹੇ। ਤਾਂ ਅਸੀਂ ਅੱਜ ਵੀ ਰੋ ਰਹੇ ਹਾਂ, ਕਰਲਾ ਰਹੇ ਹਾਂ। ਇਹ ਕਿਉਂ ਹੋ ਰਿਹਾ? ਕਿਉਂਕਿ ਇੱਥੇ ਗੇਮ ਚੱਲਦੀ ਪਈ ਹੈ। ਸਾਡੇ ਕੋਲ ਇਹ ਚੀਜ਼ ਨੂੰ ਪਤਾ ਹੀ ਲੱਗ ਰਿਹਾ ਹੈਗਾ ਕਿ ਇਹਦੇ ਵਿੱਚ ਕੀ ਸਹੀ ਹੈ, ਕੀ ਗਲਤ ਹੈ। ਇਹਨੂੰ ਸ਼ਟ ਆਫ ਕਰਕੇ ਵੇਖੋ। ਜਦੋਂ ਆਪਾਂ ਸ਼ਟ ਆਫ ਕਰਾਂਗੇ ਤਾਂ ਫਿਰ ਤੁਹਾਨੂੰ ਇੱਕ ਨਵੀਂ ਚੀਜ਼ ਦਾ ਅਹਿਸਾਸ ਹੋਊਗਾ, ਜਿਹੜੀ ਕੀ ਹੈ ਕਿ ਹਾਂ ਇਹ ਮੈਂ ਕੀ ਹੈ, ਕੌਨਸ਼ੀਅਸ ਲੈਵਲ ਕੀ ਨੇ, ਸਾਡੇ ਕੋਲ ਕੀ ਸਾਡੇ ਦਿਮਾਗ ਦੇ ਵਿੱਚ ਚੱਲਦਾ ਆ, ਇਹਦੇ ਨਾਲ ਕੀ ਹੁੰਦਾ ਆ। 1 ਮਿੰਟ ਆਪਣੇ ਆਪ ਨਾਲ ਬਹਿਣਾ ਨਾ, you will feel that 1 second equivalent to is 1 hour। ਉਹ ਇੰਨਾ ਲੰਮਾ ਸਮਾਂ ਹੋ ਜਾਂਦਾ ਆ, ਸਮੇਂ ਦੀ ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਕਿਉਂਕਿ ਤੁਹਾਨੂੰ ਲੱਗਦਾ ਕਿ ਅੱਛਾ ਇੱਕ ਮਿੰਟ, ਇੱਕ ਸੈਕਿੰਡ ਬੜੇ ਲੰਮੇ ਹੋ ਜਾਂਦੇ। ਤੁਹਾਨੂੰ ਇਹ ਲੱਗਦਾ ਆ ਕਿ ਯਾਰ ਨਹੀਂ, ਕਿ ਇਹ ਤਾਂ ਮੈਂ ਹਜੇ ਬੈਠਾ ਸੀਗਾ, ਹਜੇ ਹੁਣ ਮੈਂ ਅੱਛਾ ਹਜੇ 1 ਮਿੰਟ ਹੀ ਹੋਇਆ ਆ। ਕਿਉਂਕਿ ਫਿਰ ਟਾਈਮ ਤੋਂ ਪਰੇ ਹੋ ਜਾਂਦੇ ਹੋ। ਟਾਈਮ ਦੇ ਵਿੱਚ ਉਦੋਂ ਤੱਕ ਹੀ ਰਹੋਗੇ ਜਦ ਤੱਕ ਤੁਸੀਂ ਸੋਚਦੇ ਹੋ, ਜਦ ਤੱਕ ਤੁਹਾਡੇ ਉਹ ਪਿਕਚਰਸ ਤੁਹਾਡੇ ਦਿਮਾਗ ਦੇ ਵਿੱਚ ਚੱਲਦੀਆਂ। ਜਦੋਂ ਉਹ ਪਿਕਚਰ ਤੁਹਾਡੇ ਤੋਂ ਦੂਰ ਹੋ ਗਈਆਂ ਤਾਂ ਆਪਣੇ ਆਪ ਹੀ ਤੁਹਾਨੂੰ ਟਾਈਮ ਤੋਂ ਵੱਖਰੇ ਹੋ ਜਾਓਗੇ, ਸਪੇਸ ਤੋਂ ਵੱਖਰੇ ਹੋ ਜਾਓਗੇ, ਥਾਟ ਤੋਂ ਵੱਖਰੇ ਹੋ ਜਾਓਗੇ, ਆਪਣੇ ਆਪ ਇੱਕ ਨਵੀਂ ਡਾਇਰੈਕਸ਼ਨ ਵੱਲ ਜਾਓਗੇ। ਉਹਦੇ ਵਿੱਚੋਂ ਮੇ ਵੀ ਤੁਹਾਨੂੰ ਤੁਹਾਡੀ ਆਈ ਲੱਭ ਜੇ। ਹੁਣ ਜਦੋਂ ਮੈਂ ਗੱਲ ਕਰਦਾ ਹਾਂ ਦ ਵੇ ਆਫ ਲਿਵਿੰਗ ਦੀ, ਇੱਕ just for you to understand this, 1 + 0, 1 × 0, 1 × 0। 1 ਕੀ ਹੈ? ਤੁਹਾਡੀ ਬੋਡੀ। ਤੁਸੀਂ ਟਾਈਮਸ ਕੀ ਹੈ? the way of living or plus। there are 2 ways of living, one is the plus, one is the multiply into, right? and 0 is your spirit। 0 is just a spirit, right? now ਹੁਣ ਮੈਂ ਇਹ ਗੱਲ ਸਿਰਫ ਐਗਜ਼ਾਮਪਲ ਦੇ ਤੌਰ 'ਤੇ ਕਹਿ ਰਿਹਾ, ਇਹਦੇ ਵਿੱਚ ਹੋਰ ਕੁਛ ਨਹੀਂ, ਮੈਂ ਐਡ ਨਹੀਂ ਕਰ ਰਿਹਾ ਹੈਗਾ। ਸਿਰਫ ਇਹ ਸੋਚੋ ਕਿ ਅੱਜ ਤੱਕ ਅਸੀਂ ਇੱਕੋ ਹੀ ਲਾਈਫ ਸਟਾਈਲ ਨੂੰ ਜੀ ਰਹੇ ਸੀ, ਇੱਕੋ ਹੀ ਵੇ ਆਫ ਲਿਵਿੰਗ ਨੂੰ ਜੀ ਰਹੇ ਸੀ, ਦੈਟ ਇਜ਼ 1 × 0। ਉਸ ਟਾਈਮ ਨਾਲ ਮਲਟੀਪਲਾਈ ਕਰਨ ਨਾਲ 0 ਬਣ ਜਾਂਦਾ ਸੀਗੇ। ਹੁਣ ਕੀ ਹੋਇਆ? 1। ਜੇ ਆਪਾਂ ਦ ਵੇ ਆਫ ਲਿਵਿੰਗ ਦੀ ਮੈਂ ਗੱਲ ਤਾਂ ਕਰਦਾ ਹਾਂ ਕਿ ਇਹ ਤੁਹਾਨੂੰ ਸਿਰਫ ਉਸ ਪ੍ਰੋਸੈਸ ਤੋਂ ਦੂਰ ਲੈ ਕੇ ਜਾਊਗਾ ਜਿਹੜਾ ਅੱਜ ਤੱਕ ਅਸੀਂ ਜੀ ਰਹੇ ਹਾਂ। ਉਹ ਕਿਹੜਾ ਪ੍ਰੋਸੈਸ ਆ, ਉਹ ਕਿਹੜਾ ਵੇ ਆਫ ਲਿਵਿੰਗ ਹੈ ਕਿ ਹਰੇਕ ਚੀਜ਼ ਦੇ ਵਿੱਚ ਸੋਚਣਾ, ਹਰੇਕ ਚੀਜ਼ ਨੂੰ ਡੂੰਘਾਈ ਦੇ ਵਿੱਚ ਇਹੀ ਗੱਲਾਂ ਕਰੀ ਜਾਂਦੀਆਂ, ਸੋਚੀ ਜਾਂਦੇ। ਜਦੋਂ ਆਪਾਂ ਸੋਚਾਂਗੇ
ਤਾਂ ਉਹਦਾ ਫਿਰ ਕਨਕਲੂਜਨ ਕਿ ਉਹ ਸੋਚ ਜਿਹੜਾ ਥੋਟ ਆ ਨੌਲੇਜ ਆ ਉਹ ਕੰਪਲੀਟ ਤਾਂ ਹੈ ਨਹੀਂ ਗੀ, ਉਹ ਕਿਤੋਂ ਕੰਪਲੀਟ ਆ, ਪਾਰਸ਼ਲ ਆ, ਹਾਫ ਆ। ਨੌਲੇਜ ਕਦੇ ਕੰਪਲੀਟ ਹੋ ਹੀ ਨਹੀਂ ਸਕਦੀ, ਕਿੱਥੋਂ ਕੰਪਲੀਟ ਹੋ ਜੂਗੀ। ਆਈ ਨੋ ਕਿ ਗੱਲਾਂ ਮੈਨੂੰ ਆ ਪਿਛਲੇ 2 ਸਾਲਾਂ ਦੇ ਵਿੱਚ ਤਾਂ ਖਾਸ ਕਰਕੇ ਮੈਂ ਇਹ ਚੀਜ਼ ਦੇ ਵਿੱਚ ਕੱਢਦਾ, ਸੋਚਦਾ, ਵੇਖਦਾ, ਪੜ੍ਹਦਾ। ਪਰ ਜਦੋਂ ਮੈਨੂੰ ਇਹ ਗੱਲ ਦੀ ਸਮਝ ਆਈ ਨਾ ਕਿ ਸਾਰਾ ਕੁਛ ਥੋਟ ਦੇ ਵਿੱਚ ਹੈ, ਬੁੱਕਸ ਲਿਖੀਆਂ ਗਈਆਂ ਥੋਟ ਨਾਲ, ਤੁਹਾਡੇ ਗੁਰੂ ਹੈ ਥੋਟ ਨਾਲ, ਐਜੂਕੇਸ਼ਨ ਹੈ ਥੋਟ ਨਾਲ, ਕਿਸੇ ਥੋਟ ਨਾਲ ਹੀ ਤਾਂ ਲਿਖੇ ਗਏ ਆ ਉਹ ਸਾਰਾ ਕੁਛ। ਅਸੀਂ ਕੀ ਕਰ ਰਹੇ ਹਾਂ ਆਪਣੇ ਥੋਟ ਦੇ ਉੱਪਰ ਉਹਨਾਂ ਥੋਟਾਂ ਨੂੰ ਰੱਖ ਕੇ ਉੱਥੋਂ ਅਸੀਂ ਐਜੂਕੇਟ ਹੋ ਰਹੇ ਹਾਂ, ਉਹਦੇ ਵਿੱਚ ਹੀ ਫਿਰ ਘੁੰਮੀ ਜਾ ਰਹੇ ਹਾਂ। ਜਦ ਹੋ ਰਹੀ ਕਿ ਸਾਨੂੰ ਚੀਜ਼ ਦਾ ਪਤਾ ਹੀ ਨਹੀਂ ਹੈਗਾ, ਇਹ ਸਿਰਫ ਇਹੀ ਕੁਛ ਕਰਨਾ, ਸਟਰਗਲ ਤਾਂ ਅਸੀਂ ਆਪਣੇ ਆਪ ਹੀ ਕਰਨਾ। ਲੱਖ ਗੁਰੂ ਆ ਜਾਣ, ਲੱਖ ਇਨਫਲੂਐਂਸਰ ਆ ਜਾਣ, ਲੱਖ ਜੋ ਮਰਜ਼ੀ ਆ ਜਾਏ, ਅਸੀਂ ਆਲਵੇਜ਼ ਇਹ ਗੱਲ ਦੇ ਵਿੱਚ ਹੀ ਫਸੇ ਰਹਾਂਗੇ ਕਿ ਸਾਨੂੰ ਪਤਾ ਹੀ ਨਹੀਂ ਹੈਗਾ। ਕਿਉਂਕਿ ਜਿੰਨਾ ਚਿਰ ਅਸੀਂ ਥੋਟ ਪ੍ਰੋਸੈਸ, ਥੋਟ ਵਾਲੀ ਚੀਜ਼ਾਂ ਤੋਂ ਦੂਰ ਨਹੀਂ ਨਾ ਹੋਵਾਂਗੇ, ਆਪਣੇ ਆਪ ਨੂੰ ਉਹਨਾਂ ਚੀਜ਼ਾਂ ਦੇ ਵਿੱਚ ਕੱਢਾਂਗੇ ਨਹੀਂ, ਅਸੀਂ ਇੱਥੇ ਹੀ ਫਸੇ ਰਹਿਣਾ। ਅਫਕੋਰਸ ਹੁਣ ਜੇ ਕੋਈ ਕਹੇ ਕਿ ਉਹ ਯਾਰ ਇਹ ਤੂੰ ਕਿਹੜੀ ਗੱਲਾਂ ਕਰੀ ਜਾਂਦਾ, ਜ਼ਿੰਦਗੀ ਜੀਣ ਵਾਸਤੇ ਸੋਚਣਾ ਤਾਂ ਪੈਂਦਾ ਹੀ ਆ। ਹਾਂ, ਸੋਚਣਾ ਪੈਂਦਾ ਆ, ਸੋਚਣਾ ਪੈਂਦਾ ਜਿੱਥੇ ਸੋਚਣ ਦੀ ਲੋੜ ਆ। ਆਈ ਨੋ ਪੜ੍ਹਨਾ ਆ, ਕੋਈ ਆਰਟ ਆ, ਕੋਈ ਸਟੱਡੀ ਹੈ, ਡਾਕਟਰ ਬਣਨਾ ਆ, ਸਾਇੰਟਿਸਟ ਬਣਨਾ ਆ, ਐਜੂਕੇਸ਼ਨ ਜ਼ਰੂਰੀ ਹੈ, ਨੌਲੇਜ ਜ਼ਰੂਰੀ ਹੈ। ਪਰ ਇੱਕ ਨੋਰਮਲ ਜ਼ਿੰਦਗੀ ਜੀਣੀ ਹੈ, ਉਹਦੇ ਵਿੱਚ ਹਰੇਕ ਚੀਜ਼ ਦੇ ਵਿੱਚ ਸੋਚਣ ਦੀ ਤਾਂ ਲੋੜ ਨਹੀਂ ਹੈਗੀ। ਸਾਰਾ ਦਿਨ ਸੋਚਦੇ ਰਹਿੰਦੇ ਆ, ਉਹਦੇ ਨਾਲ ਕੀ ਹੁੰਦਾ, ਇਹਦੇ ਵਿੱਚ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਆਪਣੇ ਵਾਸਤੇ। ਸੋਚ ਕੇ ਬੜਾ ਕੁਛ ਅਸੀਂ ਗਵਾਈ ਜਾਂਦੇ ਹਾਂ, ਕਿਉਂਕਿ ਸੋਚ ਨਾਲ ਇੱਕ ਸੋਚਦੇ ਹਾਂ, ਦੂਜੀ ਸੋਚ ਨਾਲ ਦੇਣਾ ਸ਼ੁਰੂ ਹੋ ਜਾਂਦੀ ਹੈ। ਇਹੀ ਤਾਂ ਗੇਮ ਹੈ ਦਿਮਾਗ ਵਾਲੀ, ਇਹੀ ਤਾਂ ਪਜ਼ਲ ਆ। ਅੱਜ ਤੱਕ ਅਸੀਂ ਇਹਨੂੰ ਕੱਢ ਹੀ ਨਹੀਂ, ਨਿਕਲ ਹੀ ਨਹੀਂ ਪਾਏ ਇਹਦੇ ਵਿੱਚੋਂ, ਇੱਥੇ ਹੀ ਆ ਕੇ ਫਸਦੇ ਹਾਂ। ਹੁਣ ਜੇ ਮੈਂ ਕਹਾਂ ਕਿ ਤੁਸੀਂ ਉਹ ਵੇ ਆਫ ਲਿਵਿੰਗ ਨੂੰ ਡਿਫਰੈਂਟ ਕਰ ਲਿਆ ਇੱਕ ਦੂਜੀ ਸੋਚ ਨਾਲੋਂ ਜਿਹੜੀ ਇਹ ਅੱਜ ਤੱਕ ਜੀ ਰਹੇ ਸੀਗੇ, ਕਿ ਉਹਦੇ ਵਿੱਚੋਂ ਫਿਰ ਮੈਂ ਨਿਕਲ ਸਕਦੀ ਆ। ਜਦੋਂ ਤੁਸੀਂ ਉਸ ਚੀਜ਼ ਦੇ ਵਿੱਚ ਬਹਿ ਜਾਓਗੇ ਨਾ, ਜਦੋਂ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਹਾਂ ਕਿ there is other way of living, that is not to think or not to live in that thought process. Now then ਉਹਦੇ ਵਿੱਚ ਪੋਸੀਬਲ ਹੈ ਕਿ ਫਿਰ ਤੁਹਾਨੂੰ ਉਹ ਮੈਂ ਦਾ ਜਦੋਂ, ਕਿਉਂਕਿ ਨਾ ਉਹਦੇ ਵਿੱਚ ਜਦੋਂ ਹੁਣ ਇੱਕ ਗੱਲ ਸੋਚ, ਜਦੋਂ ਤੁਹਾਡੀ ਇਮੇਜ ਹੀ ਮਰ ਗਈ, ਇਮੇਜ ਮੁੱਕ ਗਈ, ਥੋਟ ਪ੍ਰੋਸੈਸ ਮੁੱਕ ਗਿਆ ਆਪਣੇ ਬਾਰੇ, ਨਾ ਮੈਂ ਇੱਦਾਂ, ਨਾ ਮੈਂ ਉੱਦਾਂ, ਨਾ ਮੈਨੂੰ ਕੋਈ ਚੀਜ਼ ਦੀ ਖੁਸ਼ੀ ਹੈ, ਨਾ ਮੈਨੂੰ ਕਿਸੇ ਚੀਜ਼ ਦਾ ਦੁੱਖ ਲੱਗਦਾ ਹੈ, ਆਈ ਐਮ ਦੈਟਸ ਫਾਈਨ। ਪ੍ਰੈਜ਼ੈਂਟ 'ਚ ਬਹਿ ਕੇ ਜ਼ਿੰਦਗੀ ਜੀ ਰਹੇ ਹੋ, ਪ੍ਰੈਜ਼ੈਂਟ 'ਚ ਜ਼ਿੰਦਗੀ ਜੀਣਾ ਹੀ ਤਾਂ ਮੈਂ ਆ। ਫਿਰ ਉਦੋਂ ਮੈਂ ਦਾ ਫਰਕ ਨਹੀਂ ਪੈਂਦਾ ਹੈਗਾ, ਉਹ ਤੁਹਾਨੂੰ ਲੱਗਦਾ ਹੈ ਕਿ ਵਾਟ ਇਜ਼ ਦਿਸ ਰਬਿਸ਼ ਆਮ ਟਾਕਿੰਗ ਅਬਾਊਟ। ਜਦੋਂ ਆਪਾਂ ਉਹ ਥੋਟ ਪ੍ਰੋਸੈਸ ਵਾਲੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਡਿਫਰੈਂਟ ਵੇ, ਜਿਹੜਾ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਹੈਗਾ, ਪਤਾ ਉਹ ਤਾਂ ਨਹੀਂ ਹੈਗਾ ਕਿਉਂਕਿ ਨੋ ਵਨ ਵੀ ਕਹਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੇ ਅਸੀਂ ਕੰਡੀਸ਼ਨਡ ਹਾਂ। ਸਾਡੇ ਮਾਂ ਪਿਓ ਸਾਨੂੰ ਇਹੀ ਤਾਂ ਗੱਲਾਂ ਕਰਦੇ ਆ ਰਹੇ ਆ ਹੁਣ ਤੱਕ। ਉਹਨਾਂ ਦੇ ਵੀ ਕੋਈ ਦੋਸ਼ ਥੋੜ੍ਹੀ ਹੈ, ਉਹਨਾਂ ਦੇ ਮਾਂ ਪਿਓ ਨੇ ਵੀ ਇਹ ਗੱਲਾਂ ਕੀਤੀਆਂ, ਸੋਸਾਇਟੀਜ਼ ਨੇ ਇਹ ਗੱਲਾਂ। ਸੋਸਾਇਟੀਜ਼ ਕੀ ਹੈ? ਸੋਸਾਇਟੀ ਹੈ ਕੀ ਹੈ? ਦ ਗਰੁੱਪ ਆਫ ਪੀਪਲ। ਉਹ ਪੀਪਲ ਕੀ ਹੈ? ਅਸੀਂ ਤਾਂ ਹਾਂ। ਹੁਣ ਇੱਕ ਬੰਦਾ ਬਦਲੇ ਤਾਂ ਬਾਕੀ ਪੀਪਲ ਵੀ ਬਦਲਣਗੇ। ਨਹੀਂ, ਉਹਨਾਂ ਦੇ ਤੁਹਾਨੂੰ ਲੋਕਾਂ ਨਾਲ ਸਾਡੀ ਕੋਈ ਟੈਨਸ਼ਨ ਨਹੀਂ ਹੋਣੀ ਚਾਹੀਦੀ। ਮੇਨ ਮਕਸਦ ਸਾਡਾ ਕੀ ਆ? The one who is sitting here, the deep inside you, is something changing or not? That is all you should be worried about, not someone else. Why would you worry about someone else? That is not your worry to worry about. ਹੁਣ ਜੇ ਮੈਂ ਕਹਾਂ ਕਿ ਇੱਦਾਂ ਕਰਨ ਨਾਲ ਇਹ ਹੋ ਸਕਦਾ, ਉੱਦਾਂ ਕਰਨ ਇਹ ਹੋ ਸਕਦਾ, ਤੇ ਇਹ ਆਪਣੀ ਵਰੀ ਵੀ ਤਾਂ ਥੋਟ ਪ੍ਰੋਸੈਸ ਤੋਂ ਹੀ ਆਉਂਦੀ ਹੈ ਨਾ। ਵਰੀ ਵੀ ਤਾਂ ਸੋਚਣ ਨਾਲ ਹੀ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ। ਹੁਣ ਇਹ ਗੱਲਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਹੌਲੀ ਹੌਲੀ ਇਹਦੇ ਵਿੱਚ ਹੋਰ ਟਾਈਮ ਥੋੜ੍ਹਾ ਜ਼ਿਆਦਾ ਸਪੈਂਡ ਕਰੂੰਗਾ, ਬਿਕੋਜ਼ ਕਿਉਂਕਿ ਹੁਣ ਕੀ ਹੈ ਕਿ ਕੰਡੀਸ਼ਨਿੰਗ ਸਭ ਦੀ ਆਪਣੀ ਉਹੀ ਹੈ, ਅੱਜ ਤੱਕ ਸਾਨੂੰ ਦੱਸਿਆ ਹੀ ਨਹੀਂ ਗਿਆ ਹੈਗਾ। ਜਦੋਂ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਾ ਤਾਂ ਫਿਰ ਟਾਈਮ ਤਾਂ ਲੱਗਦਾ ਹੀ ਹੈ। ਹੁਣ ਜੇ ਆਪਾਂ ਕਹੀਏ ਕਿ ਥੋਟ ਪ੍ਰੋਸੈਸ ਤੋਂ ਬਾਹਰ ਕਿੱਦਾਂ ਆਉਣਾ, ਉਹ ਤਾਂ ਸਿਰਫ ਇੱਦਾਂ ਹੀ ਆ ਸਕਦਾ। ਆਹ ਦੇਖ, ਥੋਟ ਪ੍ਰੋਸੈਸ ਬੰਦ ਕਰ ਦਿਓ, ਫਿਨਿਸ਼। ਇਫ ਯੂ ਆਰ ਥਿੰਕਿੰਗ ਅਬਾਊਟ ਸਮਥਿੰਗ, ਜਸਟ ਫਿਨਿਸ਼ ਇਟ ਰਾਈਟ ਦੇਅਰ। ਤੁਸੀਂ ਇਹ ਗੱਲ ਵੇਖੋਗੇ, ਇੱਕ ਚੀਜ਼ ਬੰਦ ਕਰੋਗੇ, ਨਾਲ ਦੀ ਨਾਲ ਦਿਮਾਗ ਦੂਜੀ ਚੀਜ਼ ਕੈਚ ਕਰ ਲੂਗਾ। ਦੂਜੀ ਚੀਜ਼ ਬੰਦ ਕਰੋਗੇ, ਤੀਜੀ। ਸਾਡਾ ਗੇਮ ਹੀ ਇੱਦਾਂ ਦੀ ਬਣੀ ਹੋਈ ਹੈ, ਪ੍ਰੋਗਰਾਮਿੰਗ ਹੀ ਇੱਦਾਂ ਦੀ ਬਣੀ ਹੋਈ ਹੈ। ਸਾਨੂੰ ਹੋਰ ਚੀਜ਼ ਦਾ ਕਿਸੇ ਦਾ ਪਤਾ ਹੀ ਨਹੀਂ ਹੈਗਾ।
ਹੁਣ ਜੇ ਅਸੀਂ ਉਹਨੂੰ ਬੰਦ ਕਰਨਾ ਆ ਤਾਂ ਫਿਰ ਸਾਨੂੰ ਉਹਦੇ ਉੱਪਰ ਡੀਪ ਅੰਡਰਸਟੈਂਡਿੰਗ ਨਾਲ ਬਹਿ ਕੇ ਸੋਚਣਾ ਪੈਣਾ, ਆਪਣੇ ਆਪ ਨਾਲ ਕੁਐਸਚਨ ਕਰਨਾ ਪੈਣਾ ਆ, ਆਪਣੇ ਆਪ ਨਾਲ ਇਨਕੁਆਇਰੀਜ਼ ਕਰਨੀਆਂ ਪੈਣੀਆਂ ਹੈ ਕਿ ਦਿਸ ਇਜ਼ ਵਾਟ ਇਟ ਇਜ਼। ਚਲੋ ਐਨੀਵੇ, ਸਤਿ ਸ਼੍ਰੀ ਅਕਾਲ।